परम सत्कार योग गुरु प्यारी साध संगत जीओ ख्याल बाहर जान तो रोकिए चित विरतियां नूं एकाग्र करदिया होया रसना दी पवित्रता दे वास्ते सारे ही उचारण करो जी सतनाम श्री पातशाह ने कृपा कीती है सानू बहुत ही सुहावने ये पवित्र पावन स्थान गुरद्वारा साहिब सैनहोजे USA दे अंदर जो ये सुशोभित हैं बहुत सुहावना स्थान है। उच्चा दर बाबे नानक दा कहो जिहा सतगुर ने कृपा कीती है रमणीक पहाड़ियां दे विचकार बहुत ही सुहावनी ये जगह है स्थान है जिथे सानू ये संध्या दे सत्संग दे विच हाजरियां भरन का सुभाग प्राप्त हो रहा है। अज चौथा ये रात्रि का सत्संग है। आपां एक विचार करते आ रहे हैं कि सब तो जो श्रेष्ठ कर्म है वो यह है हर कीर्त साध संगत है। सिर कर्मन के कर्मा कहो नानक तिस प्यो प्राप्त जिस पूर्व लिखे का लैना। बाणी दी विचार लड़ीवार हुणे आप सरवण कर रहे सी महान विद्वान भाई गुरजीत सिंह जी पटियाले वाले जिहड़े बहुत ही विद्वता भरपूर अपने प्रवचना द्वारा जो गुरबाणी दे प्रकाश विच निहाल कर रहे सन आओ थोड़ा जा समा जो है ये होर आप सफल करिए। आज जो डर बैठ गया है भी बड़ा ये सारे दे अंदर क्योंकि तुसी देख ही रहे हो एक ऐसी ये बीमारी छूत दी कोरोना वायरस 172 देशों तक इसका फैला हो चुका है संसार नूं लपेट लै लिया है। बड़िया प्रिकॉशनस हैं जिन्हां नूं अडोप्ट करना मनना बहुत जरूरी है पर फिर भी जिहड़े प्यार वाले हैं क्योंकि जो डर है डर तो सारियां दे अंदर है मरने ते सब जगत डर है जीविया लोड़ है सब कोय हर एक नूं हुंदा पर जो नाम नाल जुड़ गए सत्संग दे विच आके जदों असीं इह करदे आ निध्यासन अभ्यास समय दे नाल फिर लगातार होना शुरू हुंदा है फिर सारे डर दूर हो जांदे ने। निरपौ जपे सगल पौ मिटे प्रभ कृपा ते प्राणी छुटे क्योंकि ये परमेश्वर दी इक लॉ ऑफ नेचर है कादर दी कुदरत दा कानून है जो भी है जो उपजो सो बिनस है परो आज के काल नानक हर गुण गाए लै छाट सगल जंजाल। ते इस करके समा तो उही मिलना है जिन्ना सानू स्वास गिनती दे मिले हैं गण काले सब दिवसास नह घटन वडन तिल सार जीवन लोरे महामो नानक तेउ गवार। ये किन्ना इस दे अंदर है भरम दे विच पै के ये होर समा अगे मिले भरम मोह दे विच पै के मैनू होर समा मिल जावे पर ये नहीं हुंदा जड़ी बूटी जे जीवे क्यों मरे तनंतर भाई गुरदास जी ये बचन करते हैं। सो जिन्ने सवास मिले हैं वो तो आने ही ने पर जड़े सौखे आ जान
ਕਿਉਂਕਿ ਇਸੇ ਕਰਕੇ ਇਹਦੇ 'ਤੇ ਜ਼ੋਰ ਦਿੱਤਾ, ਸਾ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਜਦੋਂ ਅਸੀਂ ਨਾਮ ਨਾਲ ਜੁੜ ਕੇ ਨਿਰਭਉ ਜਪੈ ਸਗਲ ਭਉ ਮਿਟੈ, ਪ੍ਰਭ ਕਿਰਪਾ 'ਤੇ ਪ੍ਰਾਣੀ ਛੁੱਟੈ। ਇਹ ਜਿਹੜਾ ਹੈ ਸਾਰਾ ਆਪਾਂ ਸਤਸੰਗ ਕਰਦੇ ਹਾਂ, ਇਸ ਦਾ ਜੇ ਸਾਰ ਤਤਸਾਰ ਦੇਖੀਏ, ਇਹ ਨਾਮ ਨਾਲ ਜੁੜਨ ਦਾ ਹੈ। ਸਤਸੰਗਤ ਕੈਸੀ ਜਾਣੀਏ ਜਿੱਥੇ ਏਕੋ ਨਾਮ ਵਖਾਣੀਏ। ਸੋ ਜਿੰਨੇ ਬਾਕੀ ਕਰਮ ਹਨ ਉਹ ਇਹ ਹੈ ਕਿ ਠੀਕ ਹਨ, ਕਰਨੇ ਕਰਦੇ ਹਨ, ਪਰ ਉਹਨਾਂ ਦਾ ਜੋ ਫਲ ਹੈ ਸਤਸੰਗ ਦੇ ਬਰਾਬਰ ਨਹੀਂ। ਸਤਸੰਗ ਨਾਮ ਤੱਕ ਪਹੁੰਚਾਉਣ ਦਾ ਸਾਧਨ ਹੈ। ਇਹ ਜਿੰਨੇ ਵੀ ਸਾਧਨ ਹਨ ਕਲਯੁੱਗ ਦੇ ਸਮੇਂ ਦੇ ਵਿੱਚ ਬੜਾ ਹੋਰ ਤਰ੍ਹਾਂ ਦੇ ਹੋ ਗਏ ਹਨ। ਆਪਾਂ ਵਿਚਾਰ ਕਰਦੇ ਕਰਦੇ ਇੱਥੇ ਪਹੁੰਚੇ ਸੀ, ਮਨ ਕਾਮਨਾ ਤੀਰਥ ਜਾਇ ਵਸਿਓ ਸਿਰ ਕਰਵਤ ਧਾਰਾਏ, ਮਨ ਕੀ ਮੈਲ ਨਾ ਉਤਰੇ ਇਹ ਵਿਧ ਜੇ ਲੱਖ ਯਤਨ ਕਰਾਏ। ਕਿਉਂਕਿ ਸਾਰਾ ਕੰਮ ਤਾਂ ਮਨ ਦਾ ਹੈ, ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ, ਮਨ ਹੀ ਮਨ ਸਿਉ ਕਹੇ ਕਵੀਰਾ ਮਨ ਸਾ ਮਿਲਿਆ ਨਾ ਕੋਈ। ਮਨ ਦੌੜਦਾ ਹੀ ਰਹਿੰਦਾ ਹੈ, ਮਨ ਦਾ ਸੁਭਾਅ ਹੈ। ਇਹ ਦੋਵੇਂ ਪਾਸੇ ਹਨ ਮਨ ਦੇ, ਇਹ ਮਨ ਇੱਕ ਸਚੇਤ ਹੈ ਇੱਕ ਅਚੇਤ ਹੈ। ਜਿਹੜਾ ਸਚੇਤ ਹੈ ਉਹ ਤਾਂ ਕਹੂ ਚਲੋ ਸਤਸੰਗ ਦੇ ਵਿੱਚ ਚੱਲੀਏ, ਗੁਰੂ ਘਰ ਚੱਲੀਏ, ਨਮਸਕਾਰ ਕਰੀਏ। ਦੂਜੇ ਪਾਸੇ ਮਨ ਹੀ ਕਹੂ ਕਿ ਨਹੀਂ, ਦੇਖੋ ਦੁਨੀਆ ਦੇ ਉੱਤੇ ਕਿਹੋ ਜਿਹਾ ਇਹ ਚੱਲ ਰਿਹਾ ਹੈ, ਸਮਾਂ ਬਾਹਰ ਨਿਕਲਣਾ ਵੀ ਔਖਾ ਹੈ, ਕਿਉਂ ਜਾਣਾ ਹੈ, ਐਵੇਂ ਕੋਈ ਬਿਮਾਰੀ ਸਹੇੜ ਲਵਾਂਗੇ। ਇਹ ਦੋਵੇਂ ਹੀ ਕੰਮ ਕਰਦੇ ਨੇ। ਕੋਈ ਸੰਚਿਤ ਕਰਮ ਫਲ ਦੇਣ ਵਾਸਤੇ ਪ੍ਰੇਰਿਤ ਹੋਇਆ, ਮਨ ਨੇ ਫਿਰ ਪ੍ਰੇਰਨਾ ਕੀਤੀ, ਅਸੀਂ ਗੁਰੂ ਦੇ ਚਰਨਾਂ 'ਚ ਆ ਗਏ। ਇੱਥੇ ਆ ਕੇ ਮਿਲੇ ਸੁਖ ਨਾਮ ਹਰ ਸੋਭਾ, ਚਿੰਤਾ ਲਾਹੇ ਹਮਾਰੀ। ਚਿੰਤਾ ਆਪੇ ਹੀ ਉਤਰ ਜਾਣੀ ਹੈ, ਮਨ ਨੇ ਦੌੜਨਾ ਹੈ, ਮਨ ਕੀ ਮੈਲ ਨਾ ਉਤਰੇ ਇਹ ਵਿਧ। ਮਨ ਤਾਂ ਸਵਾ ਹੀ ਹੈ, ਮਨ ਨੂੰ ਰੋਕਣ ਵਾਸਤੇ ਜਿਹੜੀ ਇਹਦੀ ਸਵਾਰੀ ਹੈ ਉਸ ਦੇ ਉੱਤੇ ਗੁਰੂ ਦਾ ਮੰਤਰ ਸਵਾਰ ਕਰ ਦਿਉ। ਅੰਦਰ ਨੂੰ ਜਾਂਦਾ ਹੈ, ਖਾਲੀ ਨਾ ਜਾਵੇ ਸਵਾਸ, ਪੂਰਾ ਪੇਟ ਭਰ ਕੇ ਸਵਾਸ ਲਓ। ਕੀ ਸੁਣੋ ਅੰਦਰ, ਅੰਦਰ ਦਾ ਇਹ ਰਸਤਾ ਆਤਮ ਮਾਰਗ, ਇਹ ਸੁਣਨਾ ਹੀ ਹੈ, ਕਰਨਾ ਤਾਂ ਕੁਛ ਨਹੀਂ। ਦੱਸਣ ਵਾਸਤੇ ਅਨੁਭਵੀ ਮਹਾਂਪੁਰਸ਼ ਇਸ ਤਰ੍ਹਾਂ ਦੱਸਦੇ ਹਨ ਕਿ ਇਹ ਸੁਣੋ, ਅੰਦਰ ਨੂੰ ਸਵਾਸ ਗਿਆ, ਪੇਟ ਬਾਹਰ ਨੂੰ ਆ ਗਿਆ, ਅੰਦਰ ਸੁਣੋ ਵਾਹੇ। ਜਦੋਂ ਸਵਾਸ ਛੱਡਣਾ, ਇੱਕ ਦਿਨ ਇਹਨੇ ਛੱਡ ਹੀ ਜਾਣਾ ਸਾਥ ਅਖੀਰ ਤੱਕ, ਬਾਕੀ ਤਾਂ ਪਹਿਲਾਂ ਹੀ ਸਾਥ ਛੱਡ ਜਾਂਦੇ ਨੇ। ਚੱਬਣ ਚਲਨ ਰਤਨ ਸੇ ਸੁਣੀਅਰ ਬਹਿ ਗਏ, ਇਹ ਮੋਤੀ ਤਾ ਸੇ ਜਾਨੀ ਚੱਲ ਗਏ। ਪਰ ਇਹ ਅਖੀਰ ਤੱਕ ਜਿਹੜਾ ਆਖਰੀ ਸਵਾਸ ਹੈ ਉਹ ਸਾਥ ਗੁਰੂ ਦਾ ਨਿਭਦਾ ਹੈ, ਉਹ ਸਵਾਸ 'ਤੇ ਫਿਰ ਆਖਰੀ 'ਤੇ ਕੀ ਹੋਵੇ। ਜਦੋਂ ਬਾਹਰ ਨੂੰ ਜਾਵੇ ਸੁਣਨਾ ਹੈ, ਅੰਦਰ ਸਵਾਰ ਕਰੋ ਸਵਾਸ 'ਤੇ। ਗੁਰੂ ਪ੍ਰੈਕਟਿਸ ਦੇ ਨਾਲ, ਅਭਿਆਸ ਦੇ ਨਾਲ ਇਹ ਸਵਾਸ ਬਹੁਤ ਡੀਪ ਹੋ ਜਾਂਦਾ, ਲੰਬਾ ਹੋ ਜਾਂਦਾ ਹੈ। ਕਿਉਂਕਿ ਸਮ ਦਮ ਜਮ ਨਿਯਮ ਹਨ, ਆਸਣ ਪ੍ਰਤਿਹਾਰ ਪ੍ਰਾਣਾਯਾਮ, ਇਹ ਕਰਦੇ ਕਰਦੇ ਧਾਰਨਾ ਧਿਆਨ ਸਮਾਧੀ 'ਚ ਜਾਣਾ ਹੈ। ਧਾਰਨਾ ਕਿੰਨੀ ਕੁ ਕਿ 12 ਸੈਕਿੰਡ ਮਨ ਨੂੰ ਰੋਕੋ, ਸਵਾਸ ਇੰਨਾ ਕੁ ਲੰਬਾ ਕਰ ਲਓ। ਜੇ ਅੱਧੇ ਕੁ ਮਿੰਟ ਤੱਕ ਚਲਾ ਜਾਵੇ ਤਾਂ ਫਿਰ ਮਨ ਨਹੀਂ ਦੌੜ ਸਕਦਾ, ਕਿਉਂਕਿ ਕੰਟਰੋਲ ਹੋ ਗਿਆ ਸਵਾਸ, ਮਨ ਕਿੱਧਰ ਨੂੰ ਜਾਣਾ ਹੈ। ਫਿਰ 12 ਧਾਰਨਾ ਦਾ ਇੱਕ ਧਿਆਨ ਬਣ ਜਾਂਦਾ ਹੈ, ਜਿਵੇਂ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕਾ ਸ਼ਬਦ ਮੰਤਰ ਮਨ ਮਾਨ। ਉਹ ਜਿਹੜੇ ਮੰਤਰ ਹੈ ਗੁਰੂ ਘਰ ਦਾ, ਇਹ ਗੁਰਮੰਤਰ ਵਾਹਿਗੁਰੂ ਗੁਰਮੰਤਰ ਹੈ,
ਇਹ ਠਾਕ ਦਿੰਦਾ ਜਿਹੜਾ ਤੈਨੂੰ ਇਸ ਸੁਰਤ ਬਾਹਰ ਨੂੰ ਦੌੜਦੀ ਹੈ। ਸੁਣ ਰਹੇ ਸੀ ਕਥਾ ਦੇ ਵਿੱਚ ਕਿ ਕਿਵੇਂ ਮੰਤਰ ਜ਼ਹਿਰ ਉਤਾਰ ਦਿੰਦਾ ਹੈ, ਅਤੇ ਤਾਂ ਹੈ ਹੀ ਸਾਰੇ ਦੁੱਖਾਂ ਦਾ, ਸਾਰੇ ਰੋਗਾਂ ਦਾ ਇਹ ਇਲਾਜ ਵਾਹਿਗੁਰੂ ਮੰਤਰ। ਅਤੇ ਇਹ ਸਤਸੰਗ ਵਿੱਚ ਆ ਕੇ ਸਾਨੂੰ ਪਤਾ ਲੱਗ ਜਾਂਦਾ ਕਿ ਪਤਾ ਲੱਗਦਾ ਜਦੋਂ ਟਿੱਕੇ ਬੈਠਦੇ ਹਾਂ, ਫਿਰ ਘਰ ਵੈਸੋ ਹਰਜਨ ਪਿਆਰੇ, ਗੁਰੂ ਦੇ ਘਰ ਵਿੱਚ ਆ ਕੇ ਇਹ ਸਰੀਰ ਰੂਪੀ ਘਰ ਵਿੱਚ ਜਿੱਥੇ ਨਾਮ ਹੈ ਉਸ ਜਗ੍ਹਾ 'ਤੇ ਜਾਣ ਦੀ ਸੋਝੀ ਮਿਲਦੀ ਹੈ। ਦੀਜੇ ਬੁੱਧ ਵਿਵੇਕਾ, ਗੁਰੂ ਦੇ ਦੁਆਰ 'ਤੇ ਆ ਕੇ ਸੋਝੀ ਮਿਲਦੀ ਹੈ। ਫਿਰ ਜਦੋਂ ਇਹ ਇਸ ਤਰ੍ਹਾਂ 12 ਧਿਆਨ ਬਣ ਗਏ, 12 ਨੂੰ 12 ਨਾਲ ਮਲਟੀਪਲਾਈ ਕਰੋ, 144 ਸੈਕਿੰਡ, 2.5 ਮਿੰਟ ਰੁਕਣ ਲੱਗ ਗਿਆ ਮਨ, ਫਿਰ ਸਮਝ ਲਓ ਕਿ ਇਹ ਸਮਾਧੀ ਵੱਲ ਨੂੰ ਚੱਲ ਪਿਆ। ਅਤੇ ਜਦੋਂ 12 ਧਿਆਨ, 2.5 ਮਿੰਟ ਦਾ ਇੱਕ ਧਿਆਨ ਹੈ, ਅੱਧਾ ਘੰਟਾ ਰੁਕਣ ਲੱਗ ਗਿਆ, ਸਮਝ ਲਓ ਕਿ ਸਮਾਧੀ ਲੱਗ ਗਈ। ਫਿਰ ਸੰਪਰਗਿਆਤ ਸਮਾਧੀ ਹੈ, ਅਸੰਪਰਗਿਆਤ ਹੈ, 5 ਤਰ੍ਹਾਂ ਦੀ ਹੈ, ਸੰਕਲਪ ਵਿਕਲਪ ਸਮਾਧ ਹੈ, ਇੱਕ ਸਹਿਜ ਸਮਾਧ ਹੈ, ਉਹ ਜਿਹੜੀ ਐਸੀ ਹੈ ਸਹਿਜ ਸਮਾਧ ਲੱਗੀ, ਲਿਵ ਜਿਹੜੀ ਹੈਗੀ ਇਹ ਸਾਰੀ ਅੰਦਰ ਦੀ ਅਵਸਥਾ ਹੈ, ਲਿਵ ਅੰਤਰ ਸੋ ਰਸ ਸੋਈ ਜਾਣੇ, ਇਹ ਜਿਹੜਾ ਰਾਜ ਯੋਗ ਜਿਹੜਾ ਹੁੰਦਾ ਹੈ, ਇਹ ਗੁਰਮਤਿ ਯੋਗ, ਇਹਦੇ ਵਿੱਚ ਸਾਰਾ ਕੁਝ ਕਰਦੇ ਹੋਏ ਜੁਗਤ ਪਤਾ ਲੱਗ ਗਿਆ, ਨਾਨਕ ਸਤਿਗੁਰੂ ਭੇਟਿਆ ਪੂਰੀ ਹੋਵੇ ਜੁਗਤ, ਹੱਸਦਿਆਂ ਖਿਲੰਦਿਆਂ ਪਹਿਨੰਦਿਆਂ ਖਾਬੰਦਿਆਂ ਵਿੱਚ ਹੋਵੇ ਮੁਕਤ, ਜਿੱਥੇ ਜਾ ਕੇ ਸਾਰੀ ਦੁੱਖ ਮੁੱਕ ਗਏ। ਆਪ ਤਾਂ ਮੁਕਤ ਹੋਇਆ ਹੀ ਹੈ, ਆਪ ਜਪੋ ਆਪਣਾ ਨਾਮ ਜਪਾਵੋ ਦੇ ਨਾਲ ਆਪ ਮੁਕਤ, ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੋ ਇਸ ਤਰ੍ਹਾਂ ਦੇ ਨਾਲ ਆਪਾਂ ਵਿਚਾਰ ਸਤਸੰਗ ਦੇ ਵਿੱਚ ਸਾਰੀ ਵਿਚਾਰ ਦਾ ਸਾਰ ਨਾਮ ਨਾਲ ਜੁੜਨਾ ਹੁੰਦਾ ਹੈ। ਕਰਮ ਹਨ, ਨਿੱਤ ਕਰਮ ਕਰਦੇ ਨੇ, ਉਹਨਾਂ ਦੇ ਵਿੱਚ ਬਹੁਤ ਕੁਝ ਹੁੰਦਾ ਹੈ। ਇਹ ਮਨ ਸਮਝਾਵਣ ਕਾਰਨ ਕੁਛ ਅੱਕ ਪੜ੍ਹੀਏ ਗਿਆਨ। ਪਹਿਲੇ ਸਮਿਆਂ 'ਚ ਇਸ ਨੂੰ ਮਹੱਤਤਾ ਦਿੱਤੀ, ਕਣਕ ਕਾਮਨੀ ਹੈਵਰ ਗੈਵਰ ਬਹੁਵਿਦ ਦਾਨ ਦਤਾਰਾ ਅੰਨ ਵਸਤਰ ਭੂਮ ਬਵਾਰ ਪੈ ਨਹਿ ਮਿਲੀਐ ਹਰ ਦੁਆਰਾ। ਠੀਕ ਹੈ, ਪੁੰਨ ਦਾਨ ਕਰਦੇ ਹਾਂ, ਖੇਤ ਪਛਾਣ ਬੀਜੇ ਦਾਨ, ਕਣਕ ਸੋਨਾ ਦਾਨ ਕਰ ਦੇਣਾ, ਕਾਮਨੀ ਅਰਪੈ ਨਾਰ ਸਿੰਗਾਰ ਸਮੇਤ ਇੱਥੋਂ ਤੱਕ ਵੀ ਦਾਨ ਕਰ ਦਿੰਦੇ, ਫਿਰ ਹੈਵਰ ਗੈਵਰ ਜਿਹੜੇ ਹਵਾ ਦੇ ਸਪੀਡ ਨਾਲ ਚੱਲਣ ਵਾਲੇ ਘੋੜੇ, ਗੈਵਰ ਹਾਥੀ ਗਜ, ਇਹ ਸਾਰੇ ਦਾਨ ਕਰਦੇ। ਇਹਨਾਂ ਤੋਂ ਬਾਅਦ ਕੀ ਹੁੰਦਾ, ਤੀਰਥ ਵਰਤ ਅਰਦਾਨ ਕਰ ਮਨ ਮੈਂ ਧਰੇ ਗਵਾਨ, ਨਾਨਕ ਨਿਹ ਫਲ ਜਾਤ ਤੇ ਜਿਉਂ ਕੁੰਚਰ ਇਸ਼ਨਾਨ। ਇਸ ਕਰਕੇ ਸਭ ਤੋਂ ਵੱਡਾ ਜਿਹੜਾ ਜੀ ਦਾਨ ਹੁੰਦਾ ਹੈ, ਜੀ ਦਾਨ ਦੇ ਭਗਤੀ ਲੈਣ ਹਰ ਸਿਉਂ ਲੈਣ ਮਿਲਾਏ, ਨਾਮ ਨਾਲ ਜੁੜਨਾ ਇਹ ਜ਼ਰੂਰੀ ਹੈ। ਇਹ ਕਰਕੇ ਫਿਰ ਠੀਕ ਹੈ, ਕਰ ਤਾਂ ਦਿੱਤੇ, ਫਿਰ ਕਹਿ ਦੇਣਾ ਕਿ ਮੈਂ ਕੀਤਾ, 0 ਨਾਲ ਮਲਟੀਪਲਾਈ ਕੀਤਾ, 0 ਹੋ ਗਿਆ। ਇੱਕ ਹੱਥ ਸੱਜੇ ਨਾਲ ਦਾਨ ਕੀਤਾ, ਖੱਬੇ ਨੂੰ ਨਾ ਪਤਾ ਲੱਗੇ। ਇਹ ਜਿਹੜਾ ਅਸੀਂ ਇਸੇ ਕਰਕੇ ਲੰਗਰਾਂ ਦੇ ਵਿੱਚ ਦਾਨ ਕਰਦੇ ਹਾਂ, ਕਿੰਨੇ ਅਭਿਆਗਤ ਆਉਂਦੇ ਨੇ, ਛਕਦੇ ਨੇ, ਇੱਥੇ ਤਾਂ ਬੜੀ ਕਿਰਪਾ ਹੈ। ਸਾਊਥ ਇੰਡੀਅਨ ਜਿਹੜੇ ਸਾਡੇ ਕਲਚਰ ਨਾਲ ਸੰਬੰਧਿਤ ਵੀ ਨਹੀਂ ਹਨ, ਉਹਨਾਂ ਨੂੰ ਇਹ ਪੰਗਤ ਖਿੱਚਦੀ ਹੈ, ਲੰਗਰਾਂ 'ਚ ਆ ਕੇ ਛਕਦੇ ਨੇ। ਅਤੇ ਦੂਜੇ ਪਾਸੇ ਜਿਵੇਂ ਸੁਣਿਆ ਹੁਣੇ ਕਿ ਕਿਵੇਂ ਇਹ ਦੂਜਾ ਸ਼ਬਦ ਲੰਗਰ ਹੈ, ਸਰੀਰ ਦੀ ਖੁਰਾਕ ਤਾਂ ਪੂਰੀ ਹੁੰਦੀ ਹੈ, ਮਨ ਦੀ ਖੁਰਾਕ ਹੈ ਇਹ ਬਾਣੀ, ਇਹ ਮਨ ਦਾ ਮਾਣ ਉਤਾਰਨ ਵਾਸਤੇ ਹੈ, ਕਿਉਂਕਿ ਮਾਣ ਹੋ ਜਾਂਦਾ ਕਿ ਮੈਂ ਇੰਨਾ ਕੁਝ ਕੀਤਾ। ਅੰਨ ਵਸਤਰ ਭੂਮ ਵਾਰ ਪੈ
ਨਹਿ ਮਿਲਿਆ ਹਰਦੁਆਰਾ। ਅੰਦਰ ਦਾ ਜਿਹੜਾ ਰਸਤਾ ਹੈ ਉਹ ਤਾਂ ਜਦੋਂ ਅਸੀਂ ਅਭਿਆਸ ਕਰਦੇ ਹਾਂ ਪਹਿਲੇ ਸਮਿਆਂ 'ਚ ਮੂਲ ਧਾਰ ਚੱਕਰ ਤੋਂ ਸ਼ੁਰੂ ਕਰਵਾਉਂਦੇ, ਪਰ ਸਮਾਂ ਬਦਲ ਗਿਆ, ਨਾ ਤਾਂ ਹੁਣ ਇੰਨਾ ਸਮਾਂ ਹੈ, ਉਮਰਾਂ ਛੋਟੀਆਂ ਹੋ ਗਈਆਂ, ਨਾ ਦਿਲ ਦਿਮਾਗ ਤਾਕਤਵਰ ਰਹੇ। ਇਸ ਸਮੇਂ ਜਿਹੜੇ ਅਨੁਭਵੀ ਗੁਰਮੁਖ ਪਿਆਰੇ ਮਹਾਂਪੁਰਸ਼ ਉਹ ਦੱਸਦੇ ਨੇ ਕਿ ਚਲੋ ਇਹ ਆਗਿਆ ਚੱਕਰ ਤੋਂ ਸ਼ੁਰੂ ਕਰ ਲਓ, ਇੱਥੋਂ ਧਿਆਨ ਸ਼ੁਰੂ ਹੁੰਦਾ ਹੈ। ਇਹ ਜਦੋਂ ਅਸੀਂ ਇਹ ਚਾਰ ਬਾਣੀਆਂ 'ਚ ਨੂੰ ਲੰਘਦੇ ਹੋਏ, ਪਹਿਲਾਂ ਬੈਖਰੀ ਬਾਣੀ, ਮੱਧਮਾ ਪਸੰਤੀ, ਪਰਾ ਬਾਣੀ ਤੋਂ ਸਵਾਸ 'ਤੇ ਜ਼ੋਰ ਦੇ ਕੇ ਨਾਭੀ 'ਤੇ ਜਦੋਂ ਅਸੀਂ ਜ਼ੋਰ ਦਿੰਦੇ ਹਾਂ, ਸਵਾਸ ਦੀ ਮਦਦ ਨਾਲ ਸੁਰਤ ਨੂੰ ਚੱਕਦੇ ਹਾਂ, ਫਿਰ ਇਹ ਸ਼ਬਦ ਨਾਲ ਜੁੜਦੀ ਹੈ। ਆਗਿਆ ਚੱਕਰ 'ਚ ਇੱਥੇ ਧਿਆਨ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ। ਇਹ ਗੁਰੂ ਦੀ ਮੂਰਤ ਜਿਵੇਂ ਹੁੰਦੀ ਹੈ, ਗੁਰਮੂਰਤ ਗੁਰ ਸ਼ਬਦ ਹੈ, ਪ੍ਰਤੀਕ ਧਿਆਨ ਹੈ, ਸੰਪਤ ਅਹੰਗ੍ਰਹਿ ਧਿਆਨ ਹੈ, ਅਵਸਥਾਵਾਂ ਹਨ। ਇਹ ਅੱਗੇ ਦੀ ਅਵਸਥਾ ਫਿਰ ਚੱਲਦੀ ਸੰਸਾਰ ਦਲ ਕਮਲ, ਫਿਰ ਧਿਆਤਾ ਧਿਆਨ ਦੀ ਤ੍ਰਿਕੁਟੀ ਟੁੱਟ ਕੇ ਫਿਰ ਕਿਵੇਂ ਦਸਮ ਦੁਆਰਾ ਅਗਮਾ ਪਾਰਾ ਪਰਮ ਪੁਰਖ ਕੀ ਘਾਟੀ ਕਰਦੇ ਕਰਦੇ ਕਿੱਥੇ ਅਵਸਥਾ ਪਹੁੰਚ ਗਈ ਗੁਰਮੁਖ ਰੋਮ ਰੋਮ ਹਰ ਧਿਆਵੇ। ਫਿਰ ਅੱਗੇ ਕਿੱਡਾ ਹੈ ਸਾਰੇ ਪਾਸੇ ਹੀ, ਫਿਰ ਇਹ ਦੁਨੀਆ ਜਿਹੜੀ ਦਿਸਦੀ ਹੈ ਬਲਿਹਾਰੀ ਕੁਦਰਤ ਵਸਿਆ, ਕੁਦਰਤ ਜਿੰਨੀ ਵੀ ਹੈ ਇਹ ਸਾਰੀ ਕੁਦਰਤ ਵੀ ਫਿਰ ਉਹਦੇ ਨਾਲ ਇੰਨਾ ਤਾਲਮੇਲ ਬੈਠ ਜਾਂਦਾ ਹੈ ਕਿ ਸਾਰੇ ਪਾਸੇ ਉਹੀ ਆਵਾਜ਼ ਆਉਂਦੀ ਹੈ, ਤੂੰ ਹੀ ਤੂੰ ਹੀ ਤੂੰ ਤੂੰ ਕਰਤਾ ਤੂੰ ਹੁਆ, ਮੁਝ ਮੇ ਰਹਾ ਨਾ ਹੂ, ਜਬ ਆਪਾ ਪਰਕਾ ਮਿਟ ਗਿਆ ਜਦ ਦੇਖੋ ਤੱਤ ਤੂੰ। ਇਹ ਤੱਤਵ ਗਿਆਨ ਹੋ ਜਾਂਦਾ, ਮਨੋ ਨਾਸ਼ ਵਾਸ਼ਨਾ ਖੈ ਹੋ ਜਾਂਦੀ ਹੈ, ਮਨ ਕੀ ਮੈਲ ਨਾ ਉਤਰੇ ਇਹ ਵਿਦ ਜੇ ਲੱਖ ਯਤਨ ਕਰਾਏ। ਹੁਣ ਫਿਰ ਵਿਧੀ ਪੂਰਵਕ ਪੂਜਾ ਅਰਚਾ, ਬੰਧਨ ਡੰਡੌਤ ਖਟ ਕਰਮਾ ਰਤ ਰਹਿਤਾ, ਹਾਂ ਹਾਂ ਕਰਤ ਬੰਧਨ ਮੈਂ ਨਹਿ ਮਿਲੀਏ ਇਹ ਜੁਗਤਾ। ਇਹ ਹਾਂ ਹਾਂ ਦੇ ਵਿੱਚ ਪੈ ਕੇ ਇਹਨੂੰ ਹੀ ਤਾਂ ਖਤਮ ਕਰਨਾ, ਪਾਤਸ਼ਾਹ ਕਹਿੰਦੇ ਇਹਨੂੰ ਕਰਨ ਦਾ ਇਲਾਜ ਕੇਵਲ ਅਤੇ ਕੇਵਲ ਵਾਹਿਗੁਰੂ ਮੰਤਰ, ਸਾਰੇ ਦੁੱਖਾਂ ਦਾ ਸਾਰੇ ਰੋਗਾਂ ਦਾ ਇਲਾਜ ਇਹੀ ਹੈ। ਹੋ ਮੈਨੂੰ ਖੋਈ ਦਾ ਵਾਹਿਗੁਰੂ, ਮੈਨੂੰ ਖੋਈ ਦਾ ਕੋਈ ਤਾਂ ਵਾਹਿਗੁਰੂ ਜੀ ਜਾ ਕੇ।
ਮਿਲੀਏ ਇਹੀ ਜੁਗਤਾ ਕਿਉਂਕਿ ਕਰ ਲਏ ਉਹਨਾਂ ਦੇ ਨਾਲ ਹੋਰ ਅੰਦਰ ਇਹ ਮੈਲ ਪੈ ਜਾਂਦੀ ਹੈ ਕਿ ਮੈਂ ਇੰਨਾ ਕੀਤਾ ਮਨ ਮੈਂ ਧਰੇ ਗਵਾਨ ਮਨ ਦੀ ਮੈਲ ਤਾਂ ਉਤਾਰਨੀ ਹੈ ਉਸ ਵਾਸਤੇ ਹਰ ਕੀਰਤ ਸਾਧ ਸੰਗਤ ਇਹ ਸਤਸੰਗ ਬਹੁਤ ਜ਼ਰੂਰੀ ਹੈ ਸੰਤ ਸੰਗ ਅੰਤਰ ਪ੍ਰਭ ਡੀਠਾ ਆਪਣੇ ਅੰਦਰ ਦਾ ਸੰਗ ਕਰਨਾ ਸੱਤ ਦੇ ਨਾਲ ਜੁੜ ਜਾਣਾ ਜੋ ਆਤ ਸੱਚ ਜਗਾਤ ਸੱਚ ਹੈਪੀ ਸੱਚ ਨਾਨਕ ਹੋਸੀ ਪੀ ਸੱਚ ਕਿਉਂਕਿ ਪਹਿਲਾਂ ਇਹਨਾਂ 'ਚ ਹੀ ਫਸ ਜਾਂਦੇ ਸਨ ਕਿ ਪੂਜਾ ਅਰਚਾ ਬੰਧਨ ਡੰਡੌਤ ਖੱਟ ਕਰਮ ਛੇ ਜਿਹੜੇ ਸਨ ਕਿ ਪੂ ਇਹ ਜਿਹੜੀ ਹੁੰਦੀ ਸੀ ਦਾਨ ਦੇਣਾ ਦਾਨ ਲੈਣਾ ਫਿਰ ਜੱਗ ਕਰਨਾ ਜੱਗ ਕਰਾਉਣਾ ਵਿੱਦਿਆ ਪੜ੍ਹਨੀ ਵਿੱਦਿਆ ਪੜ੍ਹਾਉਣੀ ਇਹ ਬ੍ਰਾਹਮਣ ਦਾ ਕੰਮ ਸੀ ਪਰ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਇੱਕ ਮਨੁੱਖ ਦੇ ਵਿੱਚ ਹੀ ਇਹ ਚਾਰੇ ਗੁਣ ਭਰ ਦਿੱਤੇ ਇਹ ਉਪਦੇਸ਼ ਸਾਰਿਆਂ ਵਾਸਤੇ ਹੈ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌਂ ਵਰਨਾ ਕੋ ਸਾਂਝਾ ਉਹਨਾਂ ਨੇ ਕਿੱਡੀ ਕਿਰਪਾ ਕੀਤੀ ਅੰਮ੍ਰਿਤ ਛਕਾ ਕੇ ਜਿਹਨੂੰ ਸ਼ੂਦਰ ਨੂੰ ਕਹਿੰਦੇ ਸੀ ਕਿ ਇਹਦਾ ਤਾਂ ਕੰਮ ਇਹੀ ਹੈ ਪਸੀਨਾ ਮੱਥੇ ਤੋਂ ਚੋ ਕੇ ਪੈਰਾਂ 'ਤੇ ਡਿੱਗੇ ਇਸ ਨੂੰ ਇਹ ਕੰਮ ਕਹਿੰਦੇ ਕਿ ਇਹਦਾ ਕੰਮ ਹੈ ਅਲੱਗ ਅਲੱਗ ਬ੍ਰਾਹਮਣ ਦਾ ਬ੍ਰਹਮ ਵਿਚਾਰ ਦਾ ਹੀ ਕੰਮ ਸੀ ਖੱਤਰੀ ਦਾ ਸੀ ਇਸ ਤਰ੍ਹਾਂ ਛੱਤਰੀਆਂ ਦਾ ਕਿ ਜੰਗ ਯੁੱਧ ਕਰਨਾ ਦੇਸ਼ ਦੀ ਰਾਖੀ ਕਰਨੀ ਬਾਕੀ ਵੈਸ਼ ਦਾ ਵਣਜ ਵਪਾਰ ਕਰਨਾ ਪਰ ਗੁਰੂ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਇੱਕ ਪੂਰਨ ਮਨੁੱਖ ਬਣਾ ਦਿੱਤਾ ਅੰਮ੍ਰਿਤ ਵੇਲੇ ਉੱਠਦਾ ਬ੍ਰਾਹਮਣ ਵਾਂਗੂ ਬ੍ਰਹਮ ਵਿਚਾਰ ਹੁੰਦਾ ਬ੍ਰਹਮ ਮਹੂਰਤ ਦੇ ਵਿੱਚ ਧਿਆਨ 'ਚ ਬੈਠਦਾ ਹੈ ਕਿੱਡੀ ਕਿਰਪਾ ਹੁੰਦੀ ਹੈ ਜਦੋਂ ਜੁਗਤ ਦੇ ਨਾਲ ਸਵਾਸ 'ਤੇ ਇਹ ਮੰਤਰ ਆ ਗਿਆ ਫਿਰ ਕਿੱਡੀ ਅਵਸਥਾ ਪ੍ਰਾਪਤ ਹੋ ਗਈ ਜਿੰਨਾ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ ਧੰਨ ਸੇਈ ਨਾਨਕਾ ਪੂਰਨ ਸੋਈ ਸੰਤ ਸੋ ਇਹ ਜੁਗਤ ਨਾਲ ਹੁੰਦੀਆਂ ਹਨ ਜਿਵੇਂ ਕੋਈ ਪ੍ਰੋਬਲਮ ਹੋਵੇ ਫਾਰਮੂਲਾ ਅਪਲਾਈ ਕਰ ਲਓ ਪ੍ਰੋਬਲਮ ਸੋਲਵ ਹੋ ਜਾਂਦੀ ਹੈ
ਇਸ ਤਰ੍ਹਾਂ ਦੇ ਨਾਲ ਜੁਗਤ ਨਾਲ ਜਦੋਂ ਅਸੀਂ ਕਰਾਂਗੇ ਅੰਦਰੋਂ ਸਾਰੀਆਂ ਬਿਮਾਰੀਆਂ ਬਾਹਰ ਆ ਜਾਂਦੀਆਂ, ਹੋਮੇ ਦਾ ਰੋਗ ਵੀ ਦੂਰ ਹੋ ਜਾਂਦਾ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਬੰਨਾ, ਸਰਵ ਰੋਗ ਕਾ ਔਖਦ ਨਾਮ, ਇਹ ਨਾਮ ਸਾਰੇ ਦੁੱਖਾਂ ਦਾ ਨਾਮ ਇਲਾਜ ਹੈ। ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਕਿੰਨੇ ਇਹ ਹਨ ਵਿਘਨ ਬਿਨਾਸਨ, ਸਭ ਦੁੱਖ ਨਾਸਨ। ਸਤਿਗੁਰ ਨਾਮ ਦ੍ਰਿੜਾਇਆ ਖੋਏ ਪਾਪੇ, ਸਭ ਪਾਵਨ ਜਨ ਨਾਨਕ ਸੁਖ ਕਰ ਆਇਆ। ਫਿਰ ਸਦਾ ਦਾ ਆਨੰਦ ਮਿਲ ਜਾਂਦਾ, ਖੁਸ਼ੀ ਖੇੜੇ ਮਿਲ ਜਾਂਦੇ ਹਨ। ਇਹ ਜੁਗਤ ਹੈ, ਨਹੀਂ ਤਾਂ ਦੂਜੇ ਪਾਸੇ ਰੁਕ ਗਏ, ਉੱਥੇ ਹੀ ਨਹਿ ਮਿਲੀ ਹੈ, ਇਹ ਜੁਗਤ ਹੈ। ਅੱਗੇ ਦੱਸਦੇ ਹਨ ਕਿ ਵੱਡੇ ਵੱਡੇ ਹੋਏ ਯੋਗ ਸਿੱਧ ਆਸਨ 84 ਇਹ ਵੀ ਕਰ ਰਿਹਾ। ਵੱਡੀ ਆਰਜਾ ਫਿਰ ਜਨਮੇ, ਹਰ ਸਿੰਘ ਸੰਗ ਨਾਲ ਕਿਹਾ ਕਿ ਕਿਤੇ ਇੱਥੇ ਹੀ ਨਾ ਰੁਕ ਜਾਣ ਕਿ ਪੁਰਾਣਾ ਜਾਣ। ਉਹਦੇ ਨਾਲ ਸਵਾਸ ਕੰਟਰੋਲ ਕਰ ਲਿਆ, ਪ੍ਰਾਣਾਯਾਮ ਦੇ ਰਾਹੀਂ ਦਸਮ ਦੁਆਰ ਚ ਸਵਾਸ ਚੜ੍ਹਾ ਲਿਆ। ਉਹ ਸਮਾਂ ਲੰਘਾ ਲਿਆ ਜਦੋਂ ਕਾਲ ਆਇਆ, ਫਿਰ ਉਮਰਾਂ ਵਧਾ ਲਈਆਂ। ਕਹਿੰਦੇ ਤਾਂ ਰੁਕ ਗਏ, ਕੀ ਉਡੀਕ ਲੰਬੀ ਕਰਨੀ ਹੈ, ਜਦੋਂ ਆਉਣਾ ਸਵਾਸ ਤਾਂ ਉਹਨੇ ਹੀ ਨੇ ਉਹਨਾਂ ਰੋਕ ਲੈਣਾ। ਇਸ ਨੂੰ ਨਹੀਂ ਮਾਨਤਾ ਦਿੱਤੀ, ਇਹ ਤਾਂ ਕਹਿੰਦੇ ਵੱਡੀ ਆਰਜਾ ਤਾਂ ਵਧਾ ਲਈ। ਅਖੀਰ 'ਤੇ ਕੀ ਹੋਇਆ, ਫਿਰ ਜਨਮੇ। ਹਰ ਸਿੰਘ ਸੰਗ ਨਾਲ ਗਿਆ, ਫਿਰ ਤਾਂ ਉਹਦੇ ਨਾਲ ਨਾਮ 'ਚ ਸਥਿਤੀ ਨਾ ਹੋਈ। ਫਿਰ ਦੇਖਿਆ ਸਾਰਿਆਂ ਨੂੰ ਹੀ ਰੋਣਾ ਪਿਆ, ਕਿੱਡਾ ਇਹ ਇਸ ਕਰਕੇ ਕਿਉਂਕਿ ਨਾਮ ਤੱਕ ਪਹੁੰਚਣਾ ਬਹੁਤ ਜ਼ਰੂਰੀ ਹੈ। ਉਸੇ ਵਾਸਤੇ ਅਸੀਂ ਮਨ ਸਮਝਾਉਣ ਕਾਰਨ ਕੁਛ ਅੱਕ ਪੜੀਏ ਗਿਆਨ ਇਹ ਸਾਧਨ ਕਰਦੇ ਹਾਂ। ਬਾਕੀ ਕੰਮ ਤਾਂ ਹੋਣਗੇ ਹੀ, ਹੁੰਦੇ ਹੀ ਹਨ, ਪਰ ਉਹ ਕੰਮਾਂ ਦੀ ਇੰਨੀ ਅਹਿਮੀਅਤ ਨਹੀਂ, ਇੰਪੋਰਟੈਂਸ ਨਹੀਂ ਜਿੰਨੀ ਇਹ ਸਤਸੰਗ ਦੀ ਹੈ ਕਲਯੁੱਗ ਦੇ ਵਿੱਚ। ਕਿਉਂਕਿ ਅਵਰਕਾਸ਼ ਤਿਰਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਕੇਵਲ ਨਾਮ ਦੇ ਵਿੱਚ ਸਥਿਤ ਹੋ ਜਾਣਾ ਫਿਰ ਇਹ ਕਹਿੰਦੇ ਜ਼ਰੂਰੀ ਹੈ, ਨਹੀਂ ਤਾਂ ਫਿਰ ਦੁਬਾਰਾ ਜਨਮ ਇਹੀ ਹੋਮੇ ਹੀ ਜਨਮਾਂ 'ਚ ਲਿਆਉਂਦੀ ਹੈ। ਅੰਤ ਮਤੇ ਸੋਈ ਗਤੇ, ਜੇ ਅੰਤ ਦੇ ਸਮੇਂ ਨਾਮ 'ਚ ਸਥਿਤੀ ਰਹੀ, ਅਸੀਂ ਉਹਦੇ ਵਿੱਚ ਨਾਮ 'ਚ ਨਿਵਾਸ ਕਰਦੇ ਰਹੇ, ਫਿਰ ਆਪੇ ਅੰਤ ਮਤੇ ਸੋਈ ਗਤੇ। ਇਸੇ ਕਰਕੇ ਇਹ ਸੌਖਾ ਜਿਹਾ ਰਸਤਾ ਕਿ ਸਵਾਸ ਨੂੰ ਕੰਟਰੋਲ ਕਰ ਲਓ, ਸਵਾਸ ਨੂੰ ਜਿਵੇਂ ਆਉਂਦਾ ਹੈ, ਕਿਉਂਕਿ ਇਹਦੀ ਰਫਤਾਰ ਤੇਜ਼ ਹੋ ਜਾਂਦੀ ਹੈ। ਤਵੋ ਗੁਣੀ ਖੁਰਾਕ ਹੈ, ਜੇ ਅੱਜ ਕੱਲ੍ਹ ਤਾਂ ਬਹੁਤ ਹਰ ਜਗ੍ਹਾ 'ਤੇ ਹੀ ਫਾਸਟ ਹੈ ਫੂਡ, ਕਿੰਨਾ ਕੁਝ ਹੈ, ਹਰ ਜ਼ਿੰਦਗੀ ਉਹ ਤੇਜ਼ ਰਫਤਾਰ ਦੀ ਹੈ, ਹਰ ਜਗ੍ਹਾ 'ਤੇ ਕੰਪੀਟੀਸ਼ਨ ਹੈ, ਚੈਲੰਜ ਅਕਸੈਪਟ ਕਰਨੇ ਪੈਂਦੇ ਹਨ। ਪਰ ਜਦੋਂ ਅਸੀਂ ਨਾਮ ਨਾਲ ਜੁੜੀਏ, ਨਾਮ ਦੇ ਵਿੱਚ ਸ਼ਾਂਤੀ ਹੈ। ਬਾਕੀ ਤਾਂ ਜੇ ਦੇਖੋ, ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ, ਉਹਨੂੰ ਪਾਤਸ਼ਾਹ ਜੀ ਨੇ ਇਸ ਤਰ੍ਹਾਂ ਦੇ ਨਾਲ ਦੱਸਿਆ ਕਿ ਜੇ ਇਹ ਐਸਾ ਹੈ ਤਾਂ ਫਿਰ ਤਾਂ ਕਹਿੰਦੇ ਉਹ ਦਰਵਾਜ਼ਾ ਨਰਕਾਂ ਦਾ ਇਹਦੇ ਰਾਹੀਂ ਤਿਆਰ ਹੈ। ਕਿਦ ਬਿਦ ਮਨ ਤੀਰ, ਬਿਦ ਮਨ ਤੀਰ, ਕਿਦ ਬਿਦ ਮਨ ਤੀਰ ਤੀਰ ਜੀ, ਹਰ ਨਾਮ ਨਾ ਸ਼ਾਂਤ ਹੋਏ, ਨਾਮ ਨਾ ਸ਼ਾਂਤ ਹੋਏ,
सुंदर सेज अनेक सुख रस भोगण पूरे सेज सोनी चंदन चुआ नरक कोर का द्वारा सुंदर सिज अनेक सुख रस भोगण पूरे ग्रह सोयन चंदन सुगंध लाए मोती हीरे सोने आसे जाने किन्ने सॉफ्ट बेड ने ए माड़े नी के इन्हां दा आनंद ना लो पर ए ते ए जोर ना दो नाम नाल जुड़ो ए ठीक है शरीर दे आराम वास्ते वरतो पर इत्थे रुको ना अग्गे चलो घर सोने ने ठीक है जे उन्हां दे विच तुसी बैठ के इन्नियां सुख सहूलतां मिलण दे बावजूद नाम नाल नहीं जुड़दे फिर की है ग्रह सोयन इत्थों तक के सोने दे हुण रावण ने तां कहिंदे सोने दी लंका सी लंका कड़ सोने का पिया मूर्ख रावण कह लै गया ग्रह सोयन चंदन सुगंध केहो जे परफ्यूम हैं महंगे तो महंगिया सुगंधियां पर इन्हां दा की लाभ है जे अंदर दा रास्ता ना मिलिया बाहरले इन्हां विषयां च रुक के रह गए मन इच्छे सुख माण दा कृष्णा है वसुरे और भी जो इच्छा मन करे ओ माणदा है पर मन की मति मिथ्या मन खुट रहे इनू फिर सजा भी मन अंदे को मिले सजाए जानदा सब है गल जो कल करो कहुए तो मैनु पता मन जानत सब बात जानत ही औगण करे काहे की कुछ लात हाथ दी कुए करे ਹੁਣ ਇਹ ਘਰ ਸੋਹਣੇ ਨਹੀਂ ਮਾੜੇ ਜੇ ਇਹਨਾਂ ਦੇ ਵਿੱਚ ਬੈਠ ਕੇ ਜਹਿ ਪ੍ਰਸਾਦ ਵਸੇ ਸੁਖ ਮੰਦਰ ਤਿਸੇ ਤੇ ਆਏ ਸਦਾ ਮਨੇ ਅੰਦਰ ਪਰ ਜੇ ਯਾਦ ਹੀ ਨਾ ਕੀਤਾ ਨੂੰ ਦਾਦੇ ਨੂੰ ਜੋ ਇਹਨੇ ਉਹ ਦਤਾਰ ਨੂੰ ਜਿਹਨੇ ਦਾਤਾਂ ਬਖਸ਼ਿਸ਼ ਕੀਤੀਆਂ ਦਾਤ ਪਿਆਰੀ ਵਿਸਰਿਆ ਦਤਾਰਾ ਫਿਰ ਕੀ ਹੈ ਉਹ ਸੋ ਪ੍ਰਭ ਚਿੱਤ ਨ ਆਵੇ ਬਿਸਤਾ ਕੇ ਕੀੜੇ ਕੀਟਾਂ ਅੰਦਰ ਕੀਟ ਜਾਤ ਭਾਵੇਂ ਕਿੱਡਾ ਵੱਡਾ ਵੀ ਹੈ ਜੀ ਜੁਗ ਚਾਰੇ ਆਰਜਾ ਹੋਰ ਸੋਹਣੀ ਹੋਏ ਨਵਾਂ ਖੰਡਾਂ ਵਿੱਚ ਜਾਣੀਏ ਮਾਲ ਚੱਲੇ ਸਭ ਕੋਈ ਚੰਗਾ ਨੌਰ ਖਾਏ ਕੇ ਜਸ ਕੀਰਤ ਜਗ ਲੇ ਜੇ ਤਿਸ ਨਜ਼ਰ ਨਾ ਆਵੀ ਤਾਂ ਬਾਤ ਨਾ ਪੁੱਛੇ ਕੀਟਾਂ ਅੰਦਰ ਕੀਟ ਹੁਣ ਕੀੜਿਆਂ ਦੇ ਅੰਦਰ ਜਿਹੜੇ ਕੀੜੇ ਕੁੱਤਿਆਂ 'ਚ ਕੀੜੇ ਪੈਂਦੇ ਉਹਨਾਂ 'ਚ ਵੀ ਕੀੜੇ ਕਿਰਮ ਐਸੀ ਵਾਇਰਸ ਐਸੇ ਬੈਕਟੀਰੀਆ ਸੋ ਪ੍ਰ
ਸਭ ਚੇਤਨ ਆਵੀ ਬਿਸਟਾ ਗੰਦਗੀ ਦੇ ਕੀੜੇ ਬਿਸਟਾ ਕੇ ਕੀੜੇ ਆਖਰ ਕੀ ਕਹਿੰਦੇ ਹਨ ਸ਼ਾਂਤੀ ਤਾਂ ਪੀਸ ਆਫ ਮਾਇੰਡ ਮਨ ਦੀ ਸ਼ਾਂਤੀ ਨਾਮ ਚ ਸਥਿਤ ਹੋਣ ਕੇ ਹੀ ਆਉਣੀ ਹੈ ਇਹ ਫੈਸਲਾ ਸਤਿਗੁਰੂ ਜੀ ਨੇ ਸੁਣਾ ਦਿੱਤਾ ਬਿਨ ਹਰ ਨਾਮ ਨ ਸ਼ਾਂਤ ਹੋਏ ਬਨ ਤੀਰੇ ਸੁੰਦਰ ਸੇਜ ਅਨੇਕ ਸੁਖ ਵਾਹਿਗੁਰੂ ਵਾਹਿਗੁਰੂ ਸਮਾਂ ਨਹੀਂ ਇੱਥੋਂ ਵਿਚਾਰ ਕੱਲ੍ਹ ਨੂੰ ਸ਼ੁਰੂ ਕਰਾਂਗੇ ਆਓ ਜਿਹੜੇ ਨਹੀਂ ਵੀ ਹੁਣ ਤੱਕ ਬੋਲ ਸਕੇ ਆਪਣੀ ਰਸਨਾ ਗੁਰਸਤੋਤਰ 'ਚ ਬੋਲ ਕੇ ਪਵਿੱਤਰ ਕਰੋ ਜੀ ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਜੀ